ਕਿਸੇ ਵੱਲ ਦੇਖ ਕੇ ਆਪਣੇ ਆਪ ਨੂੰ ਨੀਵਾਂ ਨਾ ਸਮਝਿਆ ਕਰੋ। ਬਹੁਤ ਸੋਹਣੀ ਜ਼ਿੰਦਗੀ ਹੈ, ਕਿਤੇ ਸੋਚ ਕੇ ਦੇਖੋ ਜੋ ਅੱਜ ਹੈ ਜੇ ਇਹ ਵੀ ਨਾ ਤੁਹਾਡੇ ਕੋਲ ਹੁੰਦਾ। ਸੋ ਆਪਣੇ ਆਪ ਤੇ ਕੰਟਰੋਲ ਕਰੋ। ਕਿਸੇ ਦੀ ਗੱਡੀਆਂ ਕਿਸੇ ਦੀਆਂ ਉਹ ਦੇਖ ਕੇ ਬੰਦਾ ਇੱਦਾਂ ਸੋਚਦਾ ਮੈਂ ਘਰੇ ਬੈਠਾ ਯਾਰ ਮੇਰੇ ਕੋਲ ਹੈ ਨਹੀਂ ਇੱਦਾਂ। ਸੋ ਇੱਦਾਂ ਬਈ ਕੋਈ ਵੀ ਪੈਸਾ ਸਕੂਨ ਨਹੀਂ ਹੈ। ਉਹ ਜਿਹਦੇ ਕੋਲ ਗੱਡੀ ਹੋਣੀ ਉਹਨੂੰ ਵੀ ਕੋਈ ਨਾ ਕੋਈ ਟੈਨਸ਼ਨ ਹੈਗੀ ਹੈ। ਅਤੇ ਆਪਣਾ ਇੱਕ ਮਨ ਨੂੰ ਸਮਝਾਉਣਾ ਹੈ, ਜਦੋਂ ਤੁਸੀਂ ਇਹਦੇ 'ਤੇ ਕਾਬੂ ਪਾ ਲਿਆ ਤੁਸੀਂ ਖੁਸ਼ ਹੋ ਜਾਓਗੇ।